ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂੰਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਉੱਪਰ 3-3 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ। ਆਪਾਂ ਨੂੰ ਕੋਈ ਵੀ ਐਕਸਟਰਾ ਕੁੰਡਾ ਨਹੀਂ ਚਾਹੀਦਾ। ਚਲੋ ਜੀ ਸਟਾਰਟ ਕਰਦੇ ਆਪਾਂ ਇਹ ਡਿਜ਼ਾਈਨ ਬਣਾਉਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੀ ਸਾਈਡ ਪਹਿਲਾ ਕੁੰਡਾ ਬੁਣੋ, ਚਾਹੇ ਬਿਨਾਂ ਬੁਣਿਆ ਉਤਾਰੋ, ਇਹ ਤੁਹਾਡੀ ਆਪਣੀ ਮਰਜ਼ੀ ਆ, ਪਰ ਮੈਂ ਇਸ ਨੂੰ ਉਲਟਾ ਬੁਣੂੰਗੀ। ਅੱਗਾ ਦੂਸਰੀ ਸਾਈਡ ਸਾਰੀ ਸਿਲਾਈ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। ਲਾਸਟ ਦਾ ਕੁੰਡਾ ਆਪਣੇ ਕਿੰਨੀ ਦਾ ਕਰਕੇ ਉਲਟਾ ਬਣਾਂਗੇ। ਦੂਸਰੀ ਸਿਲਾਈ ਉਲਟੀ ਸਾਈਡ ਸਾਰੀ ਸਿਲਾਈ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਤੀਸਰੀ ਸਿਲਾਈ ਸਿੱਧੀ ਸਾਈਡ ਪਹਿਲੇ ਦੋ ਕੁੰਡੇ ਆਪਣੇ ਵੱਲ ਤੱਕ ਕਰਕੇ ਉਲਟੇ ਬਣਾਂਗੇ। 1 2 ਦੋ ਕੁੰਡੇ ਬਿਨਾਂ ਬੁਣੇ ਉਤਾਰਾਂਗੇ। ਇੱਕ ਕੁੰਡਾ ਉਲਟਾ ਬਣਾਂਗੇ। ਇਸ ਵਾਲੇ ਧਾਗੇ ਨੂੰ ਨਾ ਜ਼ਿਆਦਾ ਟਾਈਟ ਕਰਨਾ ਤੇ ਨਾ ਜ਼ਿਆਦਾ ਲੂਜ਼ ਰੱਖਣਾ। ਦੋ ਕੁੰਡੇ ਬਿਨਾਂ ਬੁਣੇ ਉਤਾਰਾਂਗੇ। ਇੱਕ ਕੁੰਡਾ ਉਲਟਾ ਬਣਾਂਗੇ। ਦੇਖੋ ਇਸ ਤਰ੍ਹਾਂ ਦੋ ਕੁੰਡੇ ਬਿਨਾਂ ਬੁਣੇ ਉਤਾਰਾਂਗੇ। ਇੱਕ ਕੁੰਡਾ ਉਲਟਾ ਬਣਾਂਗੇ। ਦੋ ਕੁੰਡੇ ਬਿਨਾਂ ਬੁਣੇ ਉਤਾਰਾਂਗੇ। ਇੱਕ ਕੁੰਡਾ ਉਲਟਾ ਬਣਾਂਗੇ। ਦੋ ਕੁੰਡੇ ਬਿਨਾਂ ਬੁਣੇ ਉਤਾਰਾਂਗੇ। ਇੱਕ ਕੁੰਡਾ ਉਲਟਾ ਬਣਾਂਗੇ। ਦੋ ਕੁੰਡੇ ਬਿਨਾਂ ਬੁਣੇ ਉਤਾਰਾਂਗੇ। ਇੱਕ ਕੁੰਡਾ ਉਲਟਾ ਬਣਾਂਗੇ। ਦੋ ਕੁੰਡੇ ਬਿਨਾਂ ਬੁਣੇ ਉਤਾਰਾਂਗੇ। ਇੱਕ ਕੁੰਡਾ ਉਲਟਾ ਬਣਾਂਗੇ। ਦੋ ਕੁੰਡੇ ਬਿਨਾਂ ਬੁਣੇ ਉਤਾਰਾਂਗੇ ਤੇ ਲਾਸਟ ਦੇ ਦੋਹੇ ਕੁੰਡੇ ਉਲਟੇ ਬਣਾਂਗੇ। ਸਟਾਰਟਿੰਗ ਵਿੱਚ ਵੀ ਆਪਣੇ ਦੋ ਕੁੰਡੇ ਉਲਟੇ ਬੁਣੇ ਸੀ ਤੇ ਲਾਸਟ ਵਿੱਚ ਵੀ। ਚੌਥੀ ਸਿਲਾਈ ਉਲਟੀ ਸਾਈਡ ਜਿਹੜੀ ਸਿੱਧੀ ਸਾਈਡ ਤੋਂ ਆਪਣੇ ਕੁੰਡੇ ਉਲਟੇ ਬੁਣੇ ਸੀ ਉਸਨੂੰ ਉਲਟੀ ਸਾਈਡ ਤੋਂ ਵੀ ਉਲਟੇ ਬੁਣਾਂਗੇ। ਦੋ ਕੁੰਡੇ ਉਲਟੇ, ਜਿਹੜੇ ਕੁੰਡੇ ਆਪਾਂ ਨੇ ਸਿੱਧੀ ਸਾਈਡ ਤੋਂ ਬਿਨਾਂ ਬੁਣੇ ਉਤਾਰੇ ਸੀ ਇਹ ਵਾਲੇ, ਇਸ ਨੂੰ ਆਪਾਂ ਸਿੱਧੇ ਬੁਣਾਂਗੇ। 1 2 ਧਾਗਾ ਆਪਣੀ ਸਾਈਡ ਜਿਹੜਾ ਕੁੰਡਾ ਆਪਾਂ ਨੇ ਸਿੱਧੀ ਸਾਈਡ ਤੋਂ ਉਲਟਾ ਬੁਣਿਆ ਸੀ ਉਸਨੂੰ ਉਲਟੀ ਸਾਈਡ ਤੋਂ ਵੀ ਉਲਟਾ ਬੁਣਾਂਗੇ। ਦੇਖੋ ਇਸ ਤਰ੍ਹਾਂ ਧਾਗਾ ਦੂਸਰੀ ਸਾਈਡ ਦੋ ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ ਇੱਕ ਕੁੰਡਾ ਉਲਟਾ, ਧਾਗਾ ਦੂਸਰੀ ਸਾਈਡ ਦੋ ਕੁੰਡੇ ਸਿੱਧੇ ਜਿਹੜੇ ਬਿਨਾਂ ਬੁਣੇ ਉਤਾਰੇ ਸੀ, ਜਿਹੜਾ ਕੁੰਡਾ ਆਪਣੇ ਉਲਟਾ ਬੁਣਿਆ ਸੀ ਉਸਨੂੰ ਉਲਟਾ ਬਣਾਂਗੇ। ਧਾਗਾ ਦੂਸਰੀ ਸਾਈਡ ਦੋ ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ ਇੱਕ ਕੁੰਡਾ ਉਲਟਾ, ਧਾਗਾ ਦੂਸਰੀ ਸਾਈਡ ਦੋ ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ ਦੋ ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ ਇੱਕ ਕੁੰਡਾ ਸਿੱਧਾ, ਧਾਗਾ ਧਾਗਾ ਦੂਸਰੀ ਸਾਈਡ ਦੋ ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ ਇੱਕ ਕੁੰਡਾ ਉਲਟਾ, ਧਾਗਾ ਦੂਸਰੀ ਸਾਈਡ ਜਿਹੜੇ ਦੋ ਕੁੰਡੇ ਆਪਾਂ ਬਿਨਾਂ ਬੁਣੇ ਉਤਾਰੇ ਸੀ ਉਹਨਾਂ ਨੂੰ ਸਿੱਧੇ ਬੁਣਾਂਗੇ। ਧਾਗਾ ਆਪਣੀ ਸਾਈਡ ਇੱਕ ਕੁੰਡਾ ਉਲਟਾ, ਧਾਗਾ ਦੂਸਰੀ ਸਾਈਡ ਦੋ ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ ਲਾਸਟ ਦੇ ਦੋ ਕੁੰਡੇ ਉਲਟੇ। ਚਾਰ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਪਹਿਲਾ ਕੁੰਡਾ ਉਲਟਾ ਬੁਣਾਂਗੇ।
धागा दूसरी साइड। सारी सिलाई सीधी बुन के कंप्लीट करांगे। लास्ट का कुंडा अपने वाल तक करके उल्टा बनाएंगे। सेमी सिलाई उल्टी साइड, सारी सिलाई उल्टी बुन के कंप्लीट करांगे। छे सिलाइयां बार बार रिपीट करते जाओ तो एक शानदार डिज़ाइन तैयार करते जाओ। वीडियो लाइक शेयर और चैनल सब्सक्राइब जरूर करियो जी। थैंक यू।